ऐसी मत दीजिए मेरे ठाकर सदा सदा तुझते आए। ये समागम गुरु नु मनाउण वास्ते आ, ना कि आपदे मन मनाउण वास्ते। सतगुरु मन गए ते सब कुछ ही मन गया। एक गुरु खुश है ते सारा जग खुश। जे गुरु की प्रसन्नता नहीं ते जग की प्रसन्नता कोई नहीं सवारे। इस प्रोग्राम दे विच ते सतगुरां दीआं खुशियां लैणियां नाम जप। जिन्ने भी माई भाई इत्थे आए हो, जे कोई सेवा विच लग्या है वह भी वाहिगुरु वाहिगुरु जपदा हो। लंगर इन्ना कोई छकना बस गुजारे वास्ते, सुस्ती पाउण वाला नहीं छकना। भक्ति का समय मैं कई पंछियों नूं आंडिया विचों बच्चे कढ़ के तके आए। कोई 21 दिन, कोई 11 दिन, कोई 40 दिन पंछी आंडिया दी बैठे रहे। वह फिर आंडिया विचों बच्चे कढ़ दे, कोई भुख नहीं, कोई घूमना फिरना नहीं। ये पंछी नूं किन्ने सिखाया? उनका फल उन्हां आंडिया चों बच्चे निकल। आंडिया नूं गरमैश मिलदी ते उन्हां आंडिया च बच्चे बन। भाव के वो पंछियां का भी शिला। पहला होंदा सी भी किसे बच्चा होना, बीबी ने 40 दिन जा इन्ने दिन बाहर नहीं निकलना, बच्चे नूं घरों बाहर नहीं लैके जाना, किसी का गलत परछावा ना पाए इन्दे ते, किसी की नज़र ना लगे। उसका भाव कि बीबी रब रब करती रही। बच्चे का मुढ है शुरुआत, जिन्हां दे शुरुआत विच बीबियां रब दा सिमरन करदियां ऐ। ओह बच्चे नूं नाम दा असर हो जांदा है बंदगी। उस बच्चे दे माड़े कर्म भी बदल के चंगे हो जांदे। जिहड़ियां बीबियां दे गर्भ विच बच्चा है, बीबियां गुरु का नाम जपदियां ने। ते गुरु के दर्शन करदियां ने, वो बच्चे दे असर पे। इहदे बच्चा हरनाकश दा ते बन गया प्रहलाद। उहदी मां ऋषि की कुटिया दे विच रही सी, बच्चा गर्भ में सी, बच्चे ने सारी बाणी सुनी। उन्हूं रब की लगन लगी राम। हरनाकश का पुत्र प्रहलाद जमया, जेड़ा बाप राकश पुत्र भगत। कहिंदे ने कमल फुल जेड़ा है वह पानी विच होंदा है, पानी च। पर कहिंदे कमाल की गल, भाई गुरदास जी कहिंदे ने घर हरनाकश दैंत दे कलर कंवल भगत पैदा। भई पानी तो बगैर कंवल फुल नहीं हो सकता, पर कलर विच कंवल फुल, यह तो बड़ी अजीब गल। कलर विच कोई फसल ही नहीं हो सकती, ते कलर दे विच कंवल फुटदा होना बड़ी अनोखी गल है। कलर दे विच कंवल पैदा हो गया, कंवल फुल। राक्ष दे कर भगत जन्मिया,
ਕਰ ਹਰਨਾਕਸ਼ ਦੈਤ ਦੇ ਕਲਰ ਕਮਲ ਭਗਤ ਪ੍ਰਹਿਲਾ। ਇਹ ਬਾਣੀ ਦਾ ਕੋਈ ਪਰਿਵਾਰ ਸੰਤਾਂ ਕੋਲ ਆਉਣ ਲੱਗ ਪਿਆ। ਇਹ ਬਾਬਾ ਆਨੰਦ ਸਿੰਘ ਜੀ ਮਹਾਰਾਜ ਸਾਗੀ ਸੁਣਾਇਆ ਕਰਦੇ ਸਨ। ਪਹਿਲਾਂ ਉਹਨਾਂ ਨੂੰ ਸੰਤਾਂ ਦੀ ਸੰਗਤ ਨਹੀਂ ਸੀ, ਨਾਮ ਦਾ ਰੰਗ ਨਹੀਂ ਸੀ, ਸਾਧੂ ਦਾ ਸੰਗ ਨਹੀਂ ਸੀ। ਕੋਈ ਦਿਨ ਮੁੜੇ ਸਾਧੂ ਸੰਗ, ਮਨ ਦੇ ਵਿਚਾਰ ਹੀ ਬਦਲ ਗਏ। ਪਹਿਲੋਂ ਮਾਂ ਬਾਪ ਰੰਗ ਰਾਗ ਦੇਖਣ ਵਾਲੇ, ਰੌਣਕਾਂ ਦੇਖਣ ਵਾਲੇ, ਘੁੰਮਣ ਫਿਰਨ ਵਾਲੇ, ਮਾਂ ਬਾਪ ਰੱਬ ਦਾ ਨਾਮ ਨਾ ਜਪਣ ਵਾਲੇ, ਜਦੋਂ ਸਾਧੂ ਸੰਗਤ ਹੋਈ ਤੇ ਲਗਨ ਲੱਗ ਗਈ। ਬੇਨਤੀ ਕੀਤੀ, ਮਹਾਰਾਜ ਜੀ ਕਿਰਪਾ ਕਰੋ, ਇੱਕ ਭਚੰਗੀ ਦੀ ਇੱਕ ਪੁੱਤਰ ਦੀ ਦਾਤ ਹੋਰ ਬਖਸ਼ੋ, ਇਹ ਜੋੜੀ ਰਾਜਾ। ਸਾਧੂ ਕਹਿਣ ਲੱਗੇ, ਬੀਬਾ ਦੋ ਪਾਠ ਸੁਖਮਣੀ ਦੇ ਤੂੰ ਕਰਿਆ ਕਰ ਤੇ ਦੋ ਪਾਠ ਤੇਰਾ ਪਤੀ ਕਰ। ਦੋਨੋਂ ਦੋ ਪਾਠ ਸੁਖਮਣੀ ਸਾਹਿਬ ਦੇ ਰੋਜ਼ ਕਰੋ। ਚਲੋ ਕਿਰਪਾ ਹੋਈ, ਸਮੇਂ ਨਾਲ ਘਰ ਵਿੱਚ ਪੁੱਤਰ ਹੋਇਆ, ਮਹਾਂਪੁਰਸ਼ਾਂ ਕੋਲ ਲਿਆਏ, ਮੱਥਾ ਟਿਕਾਇਆ। ਮਹਾਂਪੁਰਖਾਂ ਨੇ ਆਖਿਆ, ਧੰਨ ਗੁਰੂ ਅਰਜਨ, ਧੰਨ ਸੁਖਮਣੀ। ਧੰਨ ਗੁਰੂ ਅਰਜਨ ਦੇਵ ਜੀ ਤੇ ਧੰਨ ਸੁਖਮਣੀ। ਕਹਿੰਦੇ ਬਹੁਤ ਚੰਗਾ ਬੱਚਾ, ਬਹੁਤ ਹੋਣਹਾਰ ਬੱਚਾ ਹੈ, ਬਹੁਤ ਗੁਣ ਭਰਪੂਰ ਬੱਚਾ ਹੈ। ਮਾਂ ਬਾਪ ਨੇ ਕਿਹਾ, ਜੀ ਤੁਹਾਡੀ ਕਿਰਪਾ ਹੈ, ਵੱਡਾ ਬੱਚਾ ਵੀ ਬਹੁਤ ਹੀ ਲਾਇਕ ਹੈ, ਬੜਾ ਹੀ ਜੋ। ਸੰਤਾਂ ਨੇ ਹੁੰਕਾਰਾ ਨਾ ਕਰਿਆ। ਜਦੋਂ ਆਉਣ ਤੇ ਸੰਤ ਛੋਟੇ ਬੱਚੇ ਦੀ ਉਸਤਤ ਸੋਭਾ ਵਡਿਆਈ ਕਰਨ ਤੇ ਗੁਰੂ ਅਰਜਨ ਸਾਹਿਬ ਦਾ ਨਾਮ ਲੈਣ, ਧੰਨ ਸੁਖਮਣੀ, ਧੰਨ ਗੁਰੂ ਅਰਜਨ ਦੇਵ, ਬੱਚਾ ਬੜਾ ਗੁਣ ਭਰਪੂਰ ਸੁਖ ਦੇਣ ਵਾਲਾ ਹੈ। ਮਹਾਰਾਜ ਵੱਡਾ ਬੱਚਾ ਵੀ ਬਹੁਤ ਸੁਖਦਾਈ ਹੈ, ਬੜਾ ਹੀ ਸਮਝਦਾਰ ਹੈ, ਬੜਾ ਗੁਣ ਵਾਲਾ। ਸੰਤ ਹੁੰਗਾਰਾ ਨਾ ਦੇ। ਮਾਂ ਬਾਪ ਨੇ ਸੋਚਿਆ ਵੀ ਸੰਤਾਂ ਜਿਹੜਾ ਪੁੱਤਰ ਦਿੱਤਾ ਉਹਦੇ ਤੇ ਆਪਣੀ ਮੇਹਰ ਰੱਖਦੇ ਆ ਕਿ ਅਸੀਂ ਦਿੱਤਾ ਇਹਦੇ ਚੰਗਾ ਹੈ, ਜਿਹੜਾ ਸਾਡੇ ਕੋਲ ਪਹਿਲੋਂ ਸੀ ਉਹਦਾ ਉਹਨੂੰ ਚੰਗਾ ਆਖਦੀ। ਸਮਾਂ ਬੀਤਦਾ ਗਿਆ, ਵੱਡਾ ਬੱਚਾ ਲੈ ਗਲਤ ਸੰਗਤ ਵਿੱਚ ਪਿਆ। ਮਾਂ ਬਾਪ ਨਿਤ ਅਹਿਮ ਭਰਦੇ ਨੇ, ਹੋਕੇ ਲੈਂਦੇ ਆ, ਪੁੱਤਰ ਦਿਨੋਂ ਦਿਨ ਵਿਗੜਦਾ ਜਾ ਰਿਹਾ। ਸਮਝਾਉਣ ਤੋਂ ਗੱਲਾਂ ਲੰਘ ਗਈਆਂ, ਆਖੋ ਸੀ ਵੱਡਾ ਗਲਤੀਆਂ ਕਰੇ, ਛੋਟਾ ਉਹਨੂੰ ਸਮਝਾਏ ਕਰੇ, ਵੀਰ ਇਵੇਂ ਕਿਉਂ ਕਰ, ਤੂੰ ਮਾਂ ਬਾਪ ਦੇ ਕਹਿਣੇ ਲੱਗ। ਛੋਟਾ ਬਹੁਤ ਗੁਣਵਾਨ ਬਣਿਆ, ਪੜ੍ਹਿਆ ਲਿਖਿਆ, ਵੱਡਾ ਦਿਨੋ ਦਿਨ ਸੰਗਤ ਵਿਗੜਦੀ। ਕਬੀਰ ਜੋ ਜੈਸੀ ਸੰਗਤ ਮਿਲੇ ਸੋ ਤੈ ਸੋ ਫਲ, ਜਿਹੋ ਜੀ ਸੰਗਤ ਮਿਲਦੀ ਉਹੋ ਜੇ ਫਲ ਖਾਂਦਾ ਏ। ਸਾਕਤ ਸੰਗਣਾ ਕੀਜੀਏ, ਦੂਰੋ ਜਾਈਏ ਭਾਗ, ਬਾਂਸਨ ਕਾਲੇ ਪਰਸੀਏ, ਤੌਕ ਚ ਲਾਗੇ ਦਾਗ। ਫਿਰ ਕਹਿੰਦੇ ਨੇ ਮਾਰੀ ਮਰੋ, ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਜੀਰੀਏ, ਸਾਕਤ ਸੰਗ ਨਾ ਏ
आदमी बड़ा गलत सी। दूजे पासे साधु सन नाम जपण वाले कोई गुरमुखा ने कहा इन्हों का समझौता कराइए आपस में वाद विवाद इन्हों भी समझाइए महापुरखा भी बेनती करिए जी इन गले ला लो। मैं क्या ये गलत काम है केले दे बेल का समझौता नहीं हो सकता। जे कहिए केले दे नेड़े बेरी का बूटा होवे ते दोनों नूं समझा दिए इहदा केले की जिंदगी हराम कर उन्हें झूलना है उन्हें चीरना है। गलत बंदियां नाल समझौता कर जिन्हां ने दुख ही देना है जिहड़े माड़ी सोच वाले ही ने जिन्हां ने हर वेले साडे महापुरख सी नेड़े रहिंदे। एक आदमी ने उन्हें संतां कोल आउणा कि फलाना बंदा इस तरह करता है वह इस तरह करता है वह इस तरह करता है। महापुरश मजबूर होण कह दा सकण ना भी तू साडे कोल ना गल्लां करिया कर तू ना आ साडे कोल बाबा बाबा तुलसीदास जी झुग्गी वाली मुहारा दे नाल ही दौलियाल पिंड सी उन्हें आना ते गल्लां एवी कर साडे बापू जी भी जांदे सी साडे बापू जी कह लगे भी ये करिए की ये बंदा आउंदा ते गल्लां बहुत होर तरह दियां कदी किसे दियां कदी किसे दी निंदिया कदी किसे दी लाए तुरदा है साडा समां भी खराब करदा है। कोई गुरमुख आवे आण के कोई बचन सुने बाणी सुने सागी सुने जा सुनाए साडा चित कुछ होंदा है ते इहो जिहियां गल्लां सानू दुख दियां। कहिंदे साडे बापू जी कहिंदे फिर मैं वेखणा जदों बंदा पिंडों आउंदा संतां नूं दिसणा संतां ने गुरमंडल चकणा चार मील पंज मील बाहर नूं निकल जाणा किरिया सुनण दे बाहर जदों उन्हें उतों उठ जाना फिर आना अपने डेरे। कबीर साहब ही कहते ने कबीर साकत संगना कीजिए कबीर मन पंखी भयो उठ उठ दे दिस जाए जो जैसी संगत मिले सोते सो फल खाए। संगत कीजिए दूर हो जाइए पार कबीर साखत संगना की तेरे कपड़े काले होने ही नहीं तू काले बर्तना दे नाल घस रहा है लग रहा है ये कालक तेरे कपड़िया नूं लगेगी। साकत पुरश दी संगत ना कर दूरों भज के पासे हो जा ये काले भांडिया नाल लगेगा ते कालक तेरे कपड़िया नूं कालिया कर देवेगी ये दाग तेनूं लग जाए। महापुरश किनारा ही कर जाते संगत उन्दी करिए जिंदी संगत कोई जीवन नू बदल के रख
जीवन बदल गया। बाबा कुनाल सिंह जी महापुर कान दे कोल तीन चार इलाके दे बदमाश रखे हुए जदों मैं छोटा जिहा एक बदना सी टुडीकियां दा एक बिकर सी डांगियां दा उन्हां बड़े कतल किए हुए सी बदमाश कई लोगों ने कहना कि संतां दा आपस में टकरा है इत्थे दो दिन पार्टियां ने ते बाबा कुंदन सिंह जी बदमाशां नूं तां रख दे कि दूसरी पार्टी नीवी हो के रहे। ਸਾਡੇ ਬਾਪੂ ਜੀ ਵੀ ਜਦੋਂ ਬਾਬਾ ਜੀ ਕੋਲ ਆਏ ਸੀ ਨਾ ਤੇ ਬਾਬਾ ਜੀ ਕਹਿੰਦੇ ਤੁਹਾਡੇ ਵਰਗੇ ਭਾਵਾਂ ਦੀ ਸਾਨੂੰ ਲੋੜ ਹੈ ਇੱਥੇ ਪਹਿਰੇ ਦੇ ਖੜੇ ਹੋਣ ਤੇ ਪਾਰਟੀ ਬਾਅਦ ਸੀ ਇਹਨਾਂ ਨੂੰ ਬੜਾ ਚੰਗਿਆ ਲੱਗਿਆ ਵੀ ਬੰਦੂਕਾਂ ਲੈ ਕੇ ਖੜਾਂਗੇ ਖਾਵਾਂ ਪੀਵਾਂਗੇ ਪਰ ਦਿਨ ਐਸੇ ਆ ਗਏ ਸਾਡੇ ਬਾਪੂ ਜੀ ਦੀ ਜਿੰਨੀ ਪਾਰਟੀ ਸੀ ਸਾਰੇ ਪਿੰਡਾਂ ਦੇ ਅੱਠਾਂ ਦਸਾਂ ਪਿੰਡਾਂ ਦੇ ਖਾਣ ਪੀਣ ਵਾਲੇ ਬੰਦੇ ਸੀਗੇ ਕਦੀ ਪਾਠ ਨਹੀਂ ਸਿਮਰ ਨਹੀਂ ਕੀਤਾ ਸੀ ਮੈਂ ਆਪਣੀ ਮਾਂ ਨੂੰ ਰੋਂਦਿਆਂ ਅਰਦਾਸ ਕਰਦਿਆਂ ਵੇਖਦਾ ਹੁੰਦਾ ਸੀ ਗੁਰਦੁਆਰੇ ਅਤੇ ਦਾਦਾ ਸਾਡਾ ਵੀ ਅਰਦਾਸ ਕਰਦਾ ਸੀ ਵੀ ਇਹਨਾਂ ਨੂੰ ਸਮਰੱਥ ਆਵੇ ਕੋਈ ਨਾਮ ਜਪਣ ਪਾਰਟੀ ਛੱਡਣ ਡੋਲੇ ਵਾਲੇ ਤੋਂ ਪ੍ਰਤਾਪ ਸਿੰਘ ਸੀ ਇਵੇਂ ਕੋਈ ਮੁੰਡੀ ਜਮਾਲ ਦੇ ਮੋਗੇ ਵਾਲੇ ਦੇ ਮਲੂ ਬਾਣੀਆਂ ਦੇ ਚਾਰਾਂ ਪਿੰਡਾਂ ਦੇ ਸਾਡੇ ਬਾਪੂ ਜੀ ਸਰਪੰਚ ਸਨ ਇਹ ਸਾਰੇ ਰਲ ਮਿਲ ਕੇ ਜਿੰਨੀ ਪਾਰਟੀ ਨਾਲ ਕੁਦਰਤੀ ਕਿਸੇ ਕੰਮ ਬਾਬਾ ਜੀ ਨੇ ਇਹਨਾਂ ਨੂੰ ਪਛਾਣ ਲਿਆ ਬਾਬਾ ਕੁੰਦਨ ਸਿੰਘ ਜੀ ਨੇ ਦਾਸ ਦੇ ਬਾਪੂ ਜੀ ਨੂੰ ਕਹਿਣ ਲੱਗੇ ਵੀ ਆਹ ਭਾਊ ਤਾਂ ਮੇਰੇ ਨਾਲ ਪੜ੍ਹਦਾ ਰਿਹਾ ਪਾਕਿਸਤਾਨ ਜਦੋਂ ਗੱਲਬਾਤ ਚੱਲੀ ਤੇ ਵਾਕਈ ਹੀ ਇੱਕੋ ਨਾਲ ਨਾਲ ਪਿੰਡ ਸੀ ਇੱਕੋ ਥਾਂ ਦੇ ਪੜ੍ਹੇ ਸੀ ਬਾਬਾ ਜੀ ਨੇ ਕਿਹਾ ਮਹਿੰਦਰ ਸਿੰਘ ਇਹਨਾਂ ਨੂੰ ਇੱਥੇ ਰੱਖਣਾ ਰਾਤ ਕਹਿੰਦਾ ਜੀ ਠੰਡ ਬੜੀ ਹੈ ਬਿਸਤਰਾ ਕੋਈ ਹੈਗਾ ਨਹੀਂ ਕਹਿੰਦੇ ਸਾਡੇ ਵਾਲੇ ਬਿਸਤਰੇ ਸਾਰੇ ਲੈ ਜਾ ਅਸੀਂ ਕੰਬਲ 'ਚ ਸੌਂ ਜਾਵਾਂਗੇ ਉਦੋਂ ਕੰਮ ਇਸ ਤਰ੍ਹਾਂ ਹੀ ਹੁੰਦਾ ਸੀ ਬਾਬਾ ਜੀ ਨੇ ਆਪਣੀਆਂ ਰਜਾਈਆਂ ਤਲਾਈਆਂ ਸੇਵਕਾਂ ਦੀਆਂ ਇਹਨਾਂ ਸ਼ਰਾਬੀਆਂ ਕਬਾਬੀਆਂ ਨੂੰ ਦੇ ਦਿੱਤੀਆਂ ਬਾਬਾ ਜੀ ਕਹਿੰਦੇ ਆਪਾਂ ਕੰਬਲ 'ਚ ਸੌਂ ਜਾਵਾਂਗੇ ਬਾਪੂ ਜੀ ਸਾਡੇ ਕਹਿੰਦੇ ਵੀ ਉਹ ਦਿਨ ਜਾਵੇ ਉਹ ਬਾਬਾ ਜੀ ਨੇ ਉਹ ਆਪ ਨੂੰ ਉਹ ਕਹਿੰਦੇ ਸੀ ਕਿ ਬਾਬਾ ਕੁੰਦਨ ਸਿੰਘ ਜੀ ਨੇ ਜਿਹੜੀਆਂ ਆਪਣੀਆਂ ਰਜਾਈਆਂ ਤਲਾਈਆਂ ਨਾਮ ਜਪਣ ਵਾਲੇ ਸਾਧੂਆਂ ਨੇ ਸਾਨੂੰ ਸ਼ਰਾਬੀਆਂ ਕਬਾਬੀਆਂ ਨੂੰ ਦਿੱਤੀਆਂ ਉਹ ਧੂੜੀ ਨੇ ਸਾਡੀ ਜ਼ਿੰਦਗੀ ਬਦਲਤੀ ਇਹ ਆਪ ਕਹਿੰਦੇ ਸੀ ਇਹ ਮੈਂ ਕੰਨਾਂ ਤੋਂ ਭਜਨ ਉਹਨਾਂ ਦੇ ਸੁਣਦਾ ਸੀ ਕਹਿੰਦੇ ਬਾਬਾ ਜੀ ਨੇ ਜਦੋਂ ਸਾਨੂੰ ਪਹਿਲੇ ਦਿਨ ਆਪਣੀਆਂ ਰਜਾਈਆਂ ਤਲਾਈਆਂ ਬਿਸਤਰੇ ਕਢਾ ਕੇ ਦਿੱਤੇ ਆਪਾਂ ਕੰਬਲ 'ਚ ਸੌਂ ਜਾਵਾਂਗੇ ਕੋਈ ਨਹੀਂ ਇਹ ਸਾਡੀਆਂ ਰਜਾਈਆਂ ਤਲਾਈਆਂ ਬਿਹਕਮਾਂ ਦੀਆਂ ਇਹਨਾਂ ਨੂੰ ਦੇ ਸਾਧੂ ਦੀ ਧੂੜੀ ਨੇ ਲੇਖ ਮਟਾ ਧੂੜੀ ਨੇ ਲੇਖ ਮਟਾਤਾ ਮਾੜੇ ਕਰਮਾਂ ਦਾ ਕੋਲ ਇੱਕ ਭਲਵਾਨ ਆ ਗਏ
बाबा जी कहते भी की काम करता होना है। कहता जी मैं भलवान। की करता होना है? कहता जी घ्यो खाई दा, बैठका मारी दिया, शरीर बनाई दा। कहते तू साडे कोल रहो। कहता जी सत बचन ते सेवा दसो। कहते सेवा यही है, घ्यो खाना है ते बैठका मारनी है, शरीर बनाना है, यही सेवा है। लांगल कह लगे इनू देसी घ्यो देना है, जेड़ी खुराक मंगे इनू देनी है, तेरा काम यही है, तू बैठका मारनी है ने शरीर बनाना है आपका, घ्यो खाना है, खुराक खानी। लगा लिया फिर कहते भलवाना वधिया नरोई डांग कितों मिलती है? कहता जी बठिंडे मिल जाएगी, नहीं तो रामपुरे मिल जाएगी। उदो बठिंडा शहर छोटा सी, रामपुरा वड्डा सी। किन्ने दी मिलेगी? रुपये की महाराज मिल जाएगी, जी चंगी वधिया नरोई डांग है ना, वह रुपये की मिल जाएगी। कहते चंगी वधिया वेख के लियानी है। मुंशी नू कहिंदे नू 2 रुपये दे। बठिंडे ना मिली चंगी नरोई डांग, देख लो किहड़े समय से। हुण भावें तो बदूका तो पा लै लवो, उदों नरोई डांग ही ना मिली बठिंडे। फिर रामपुरे चले गए, चंगी वधिया डांग वेख के लियाए। कहते भलवाना इसनों होर मजबूत करना हो कि होगी? कहते तेल की मालिश करिए होर मजबूत हो जाएगी। कहते चल तू डांग तेल की मालिश करा क्या तू? घ्यो खा के बैठका मरवाई जानी, डांग दे मालिश कराई जानी, पर समा साधुआ दे कोल बीतदा सी। समा साधु की धूड़ी बीतता सी। वैष्णो की, वैष्णो की कुकर भली, साकत की बुरी माए। वैष्णो आदमी की बुद्धि भी चंगी है ते साकत पुरुष की मां भी माड़ी। पीर खाण वाले ओ नित सुने जी वैष्णो के नाम जपन वाले घर बुद्धि है, वह रब का नाम सुनेगी। वैष्णो बारे सुखमनी साहब भी लिखा हुआ है कि नाम जपन वाला प्रभु की भगती करने वाला वैष्णो होंदा है, जिहड़ा सारी आवाशनावां रोक देवे। महापुरुषां दे दरबार समा बीतदा सी। एक दिन कोई साधु आ गए, उन्होंने धूणियां ला लिया नेड़े। बाबा जी कहते भी पता करो कौन है, असी अग दे मत्थे नहीं लगते। इन्हां नूं बेनती करो जी आसे पासे थोड़ी जी कितें अपनियां धूणियां तो पा लैन। वो गए कहते भी ये संतां दी आपदी जमीन पिंड दी, शाम ला के असी बैठ सकते? दो तीन वारी बेनती की ना उठे, चंगे शरीर वाले सी, तगड़े सी। कहते जी वो तो अगों टुट टुट पीद्या, कहते असी नहीं उठना, ये साथ ही अपनी जमीन है, शाम राटे पिंड की जरा मर्जी कोई बैठ सकता है। बाबा जी कहने लगे बुलाओ फिर उसे भलवान। कहते भलवाना मोढ़िया के घड़े पानी के रखला एक रखला डांग, वो जी नरोई डांग, ते इन्हां नूं जूह तो बाहर करके आना, अग ते पानी पा दे। उन्हें जाके घड़े पानी दे भरे ते अग दे पा दे, डांग नहीं दे। साधुआं ने अगों अपने खूंडे खंडे खड़काए, पर डांग उहदी तगड़ी सी, मजबूत सी, टुटी ना। डांगा ते खूंडे जे चले, पर साधुआं नूं भजना पिया, जूह तो बाहर करके आया।
ਕਹਿੰਦੇ ਜਾ ਹੁਣ ਤੈਨੂੰ ਛੁੱਟੀਆਂ, ਇੰਨੀ ਕੋਈ ਸੇਵਾ ਹੀ ਕਿੱਥੋਂ ਲੈਣੀ। ਉਹਨਾਂ ਨੂੰ ਮੈਂ ਪੰਜਾਂ ਸੱਤਾਂ ਨੂੰ ਵੇਖਦਾ ਸੀ ਜਿਨ੍ਹਾਂ ਨੇ ਕਈ ਕਈ ਕਤਲ ਕੀਤੇ ਹੋਏ ਸਨ, ਤੇ ਬਾਬਾ ਜੀ ਦੇ ਪਹਿਰੇ ਤੇ ਬੈਠਣਾ, ਸ਼ਰਾਬਾਂ ਵੀ ਛੁੱਟੀਆਂ, ਹੱਥ ਵਿੱਚ ਮਾਲਾ ਵੀ ਆਈਆਂ, ਹੱਥ ਵਿੱਚ ਗੁੜਕੇ ਵੀ ਆਏ। ਉਹਨਾਂ ਦੇ ਜੀਵਨ ਬਦਲ ਤੇ ਬਾਬਾ ਬੰਦਲ ਸਿੰਘ ਆਖੋ ਸੀ ਬਿਰੋ ਫੇਮਸ ਨਹੀਂ, ਉਹ ਜਿਹੜੇ ਸੱਪ ਬਣੇ ਡਲੇਂਗੇ ਆ ਚੰਦਰ ਨੂੰ, ਉਹ ਸਲੋਕ ਹੈ ਨਾ, ਕਬੀਰ ਚੰਦਨ ਕਾ ਬਿਰਵਾ ਪਲਾ ਬੇੜਿਓ ਢਾਕ ਪਲਾ, ਓਏ ਪੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਉਹ ਗੁਰਬਾਣੀ ਜੀ ਦੱਸਿਆ ਹੈ ਕਿ ਚੰਦਨ ਦਾ ਬੂਟਾ ਸੱਪਾਂ ਨੇ, ਜ਼ਹਿਰੀਲੇ ਸੱਪਾਂ ਨੇ ਉਹਨੂੰ ਵਲੇਟਿਆ ਹੋਇਆ, ਪਰ ਸੱਪਾਂ ਦੀ ਜ਼ਹਿਰ ਦਾ ਚੰਦਨ ਦੇ ਉੱਤੇ ਕੋਈ ਅਸਰ ਨਹੀਂ, ਤੇ ਚੰਦਨ ਦੀ ਠੰਡਕ ਸੱਪਾਂ ਨੂੰ ਮਿਲ ਰਹੀ ਹੈ। ਆਖੋ ਸ੍ਰੀ ਵਾਹਿਗੁਰੂ। ਕਹਿੰਦੇ ਨੇ ਉਹ ਚੰਦਨ ਨੂੰ ਠੰਡਕ, ਚੰਦਨ ਠੰਡਕ ਆਪਣੀ ਦੇ ਰਿਹਾ, ਪਰ ਸੱਪਾਂ ਦੀ ਜ਼ਹਿਰ ਨਹੀਂ ਚੰਦਨ ਦੇ ਅਸਰ ਕਰਦੀ। ਇਸੇ ਤਰ੍ਹਾਂ ਦੇ ਸਾਧੂ ਹੁੰਦੇ ਨੇ, ਗੁਣਾਈਆਂ ਪਾਪੀਆਂ ਦੇ ਪਾਪ ਸੰਤਾਂ ਦੇ ਅਸਰ ਨਹੀਂ ਕਰਦੇ, ਸੰਤਾਂ ਦੀ ਬੰਦਗੀ ਪਾਪੀਆਂ ਗੁਣਾਈਆਂ ਰਾਖਸ਼ਾਂ ਨੂੰ ਉਤਾਰ ਦਿੰਦੇ। ਉਹ ਸਾਰਿਆਂ ਦੇ ਜਿਹੜੇ ਆਪਣੇ ਆਪ ਨੂੰ ਬਦਮਾਸ਼ ਪਾਉਂਦੇ ਸਨ, ਪਾਪ ਕਰਦੇ ਸੀ, ਮਹਾਂਪੁਰਖਾਂ ਨੇ ਬਹਾਨੇ ਨਾਲ ਰੱਖੇ, ਉਹਨਾਂ ਦੇ ਜੀਵਨ ਬਦਲੇ, ਖਾਣਾ ਪੀਣਾ ਚੰਗਾ ਕੀਤਾ, ਉਹਨਾਂ ਦਾ ਹੱਥ ਵਿੱਚ ਮਾਲਾ, ਸੁਖਮਨੀ ਸਾਹਿਬ ਦੇ ਪਾਠ, ਸਾਧੂ ਦੀ ਸੰਗਤ ਨੇ ਜੀਵਨ ਬਦਲ ਦਿੱਤਾ। ਜੀ ਦਾਨ ਦੇ ਭਗਤੀ ਲਾਏ, ਹਾਸਿਓ ਲੈਣ ਮਨਾਏ, ਇਹੀ ਤਰਸ ਹੈ ਮਹਾਂਪੁਰਖਾਂ ਦਾ ਕਿ ਕਿੱਥੇ ਰਾਖਸ਼ਾਂ ਵਰਗੀ ਜ਼ਿੰਦਗੀ ਜੀਣੀ, ਕਿੱਥੇ ਦੇਵਤਿਆਂ ਵਰਗੀ। ਸੰਤ ਕਰਨ ਕਰਨ ਉਸਤ, ਛੋਟੇ ਬੱਚੇ ਦੀ ਮਾਂ ਬਾਪ ਕਹਿਣਗੇ ਸੰਤ ਫਰਕ ਰੱਖਦੇ ਆ, ਵੱਡੇ ਬੱਚੇ ਦੀ ਸੋਭਾ ਨਹੀਂ ਕਰਦੇ, ਪਰ ਪਤਾ ਉਦੋਂ ਲੱਗਿਆ ਜਦੋਂ ਵੱਡਾ ਨਲਾਇਕ ਨਿਕਲਿਆ ਤੇ ਛੋਟਾ ਹੋਣ ਹਾਰ ਤੇ ਲਾਇਕ ਹੋਇਆ। ਮਹਾਰਾਜ ਵੱਡਾ ਬੱਚਾ ਬਹੁਤ ਦੁਖੀ ਕਰਦਾ ਹੈ, ਸੰਤ ਕਹਿਣ ਲੱਗੇ ਕਰੋ ਯਾਦ, ਤੁਸੀਂ ਉਦੋਂ ਸ਼ੰਕਾ ਕਰਦੇ ਸੀ ਵੀ ਵੱਡੇ ਦੀ ਕਿਉਂ ਨੀ ਉਸਤਤ ਕਰਦੇ, ਮਹਾਰਾਜ ਤੁਹਾਨੂੰ ਪਤਾ ਸੀ ਵੀ ਵੱਡਾ ਨਲਾਇਕ ਤੇ ਛੋਟੇ ਕਿਵੇਂ, ਤੁਸੀਂ ਕਹਿੰਦੇ ਸੀ ਕਿ ਬੜਾ ਗੁਣਵਾਨ ਏ, ਗੁਣ ਭਰਪੂਰ ਏ, ਬੜਾ ਹੋਣਹਾਰ ਏ, ਮਾਂ ਬਾਪ ਦੀ ਸੇਵਾ ਕਰੇਗਾ। ਸੰਤ ਕਹਿਣ ਲੱਗੇ ਸੁਖਮਨੀ ਸਾਹਿਬ ਦੇ ਪਾਠਾਂ ਦਾ ਫਲ ਮਾੜਾ ਹੋ ਹੀ ਨਹੀਂ ਸਕਦਾ, ਤੁਸੀਂ ਚਾਰ ਪਾਠ ਸੁਖਮਨੀ ਦੇ ਕਰਦੇ ਰਹੇ, ਅਸੀਂ ਇਵੇਂ ਵੀ ਕਹਿ ਸਕਦੇ ਸੀ ਜਾਓ ਗੁਰੂ ਕਿਰਪਾ ਕਰੇਗਾ ਪੁੱਤਰ ਹੋ ਜਾਏਗਾ, ਪਰ ਤੁਹਾਡੀ ਝੋੜੀ ਚ ਪਹਿਲੋ ਸੁਖਮਨੀ ਸਾਹਿਬ ਦੀ ਦਾਤ ਪਾਈ ਕਿ ਸੁਖਮਨੀ ਦੇ ਪਾਠ ਕਰੋ ਫਿਰ ਤੁਹਾਡੇ ਘਰ ਪੁੱਤਰ ਹੋਏਗਾ, ਕਿਉਂਕਿ ਸੁਖਮਨੀ ਦਾ ਫਲ ਮਾੜਾ ਨਹੀਂ ਹੋ ਸਕਦਾ। ਜਿਹਨਾਂ ਨੇ ਚਾਰ ਪਾਠ ਸੁਖਮਨੀ ਦੇ ਰੋਜ਼ ਕੀਤੇ ਤੇ ਫਿਰ ਬੇਟਾ ਹੋਇਆ, ਉਹ ਤਾਂ ਫਿਰ ਉਹਨੂੰ ਵੇਖ ਕੇ ਗੁਰੂ ਅਰਜਨ ਸਾਹਿਬ ਚੇਤੇ ਆਉਂਦੇ ਸਨ ਤੇ ਧੰਨ ਸੁਖਮਨੀ ਮੂੰਹੋਂ ਨਿਕਲਦਾ ਸੀ। ਇਸ ਕਰਕੇ ਵੱਡਾ ਬੱਚਾ ਜਦੋਂ ਤੁਹਾਡੇ ਘਰੇ ਹੋਇਆ ਏ, ਉਦੋਂ ਤੁਹਾਨੂੰ ਸੰਗਤ ਨਹੀਂ ਸੀ, ਨਾਮ ਜਪਣ ਦਾ ਰੰਗ ਨਹੀਂ ਸੀ, ਤੁਸੀਂ ਦੁਨੀਆਂ ਦੇ ਮੋਹ ਮਾਇਆ ਵਿੱਚ ਵਲੇਟੇ ਹੋਏ ਸੀ। ਜਿਹਾ ਬੀਓ ਤਿਹਾ ਫਲ ਪਾਇਆ, ਜਿਹੋ ਜਿਹਾ ਬੀਜ ਫਿਰ ਉਹੋ ਜਿਹੀ ਫਲ ਮਿਲਦੇ ਆ। ਜੇ ਚੰਗੀਆਂ ਔਲਾਦਾਂ ਦੀ ਇੱਛਾ ਰੱਖਦੇ ਹਾਂ ਤੇ ਸਾਨੂੰ ਨਾਮ ਜਪਣਾ ਚਾਹੀਦਾ। ਗੁਰੂ ਦੇ ਦਰਸ਼ਨ, ਮਹਾਂਪੁਰਖਾਂ ਦੇ ਦਰਸ਼ਨ, ਗੁਰੂ ਦਰਬਾਰ ਦੇ ਦਰਸ਼ਨ, ਇਸ ਪਾਸੇ ਮਨ ਲਾਉਣਾ ਚਾਹੀਦਾ ਹੈ। ਫਿਰ ਸਾਡੇ ਘਰ ਜਿਹੜੀ ਵੀ ਗੁਰੂ ਕਿਰਪਾ ਕਰੇ, ਜਿਹੜੀ ਦਾਤ ਆਵੇ, ਜੇ ਉਹ ਮਾੜਾ ਵੀ ਨਿਕਲੇਗਾ ਤੇ ਐਸੇ ਦਿਨ ਆ ਜਾਣਗੇ
ਉਹਦੀ ਉਹ ਬੰਦਗੀ ਜਿਹੜੀ ਉਹਨੇ ਮਾਤਾ ਦੇ ਗਰਭ ਵਿੱਚ ਪਾਠ ਸੁਣੇ ਉਹਦਾ ਸਮਾਂ ਬਦਲ ਕੇ ਰੱਖ ਦੇਗੀ। ਗੁਰਬਾਣੀ ਦੇ ਨਾਲ ਪ੍ਰੀਤ ਗੁਰੂ ਚਰਨਾਂ ਦਾ ਲਿਵ ਲਾਉਣੀ ਆ ਜਿਹੜਾ ਸਮਾਗਮ ਹੈ ਇਹਨੇ ਪਤਾ ਨੀ ਕਿੰਨਿਆਂ ਦੇ ਮਾੜੇ ਕਰਮ ਧੋ ਦੇਣੇ ਆ ਤੇ ਕਿੰਨੀਆਂ ਤਕਦੀਰਾਂ ਨਵੀਆਂ ਲਿਖ ਦੇਣੀਆਂ। ਜਦੋਂ ਮੀਂਹ ਪੈਂਦਾ ਹੈ ਫਿਰ ਗੰਦੀਆਂ ਥਾਵਾਂ ਦਾ ਗੰਦਗੀ ਰੋੜ ਕੇ ਲੈ ਜਾਂਦਾ ਤੇ ਚੰਗੀਆਂ ਥਾਵਾਂ ਨੂੰ ਉਹ ਵਜੀਫਾ ਦੇ ਜਾਂਦਾ। ਜਿਹੜੀਆਂ ਫਸਲਾਂ ਖੜੀਆਂ ਨੇ ਬੂਟੇ ਨੇ ਹੋਰ ਫਲਦੇ ਫੁੱਲਦੇ ਆ, ਗੰਦੀਆਂ ਥਾਵਾਂ ਦਾ ਗੰਦ ਧੋਤਾ ਜਾਂਦਾ ਮੀਂਹ ਨਾਲ। ਇਵੇਂ ਜਦੋਂ ਗੁਰੂ ਦੀ ਕਿਰਪਾ ਦੇ ਗੁਰਬਾਣੀ ਦਾ ਮੀਂਹ ਵਰਸਦਾ ਹੈ ਫਿਰ ਮਾੜਿਆਂ ਦੇ ਗੁਣਾਂ ਧੋਤੇ ਜਾਂਦੇ ਆ, ਚੰਗਿਆਂ ਨੂੰ ਹੋਰ ਤਾਕਤ ਮਿਲਦੀ ਹੈ, ਖੁਰਾਕ ਮਿਲਦੀ ਹੈ ਤੇ ਚੰਗੇ ਹੋਰ ਵਾਧੇ ਹੁੰਦੇ ਆ। ਇਹ ਸਾਡੇ ਰੰਗ ਭਾਗ ਲਾਉਣ ਵਾਸਤੇ ਸਮਾਗਮ ਹੈ, ਇਹ ਸਾਡੇ ਕਰਮ ਚੰਗੇ ਬਣਾਉਣ ਵਾਸਤੇ ਸਮਾਗਮ ਹੈ, ਇਹ ਵਾਹਵਾ ਵਾਹਵਾ ਕੱਟਣ ਵਾਸਤੇ ਨਹੀਂ। ਬੜੇ ਲੋਕਾਂ ਨੂੰ ਸੁਭਾਅ ਹੁੰਦਾ ਵਾਹਵਾ ਵਾਹਵਾ ਕਰਨ ਦਾ ਤੇ ਸਾਨੂੰ ਹੁੰਦਾ ਸੁਣਨ ਦਾ, ਫਿਰ ਅਸੀਂ ਹੁੰਦਾ ਵਾਹਵਾ ਵਾਹਵਾ ਸੁਣਦੇ ਹਾਂ, ਉਹ ਫਿਰ ਚੰਗੀ ਨਹੀਂ ਹੁੰਦੀ। ਚੰਗਾ ਤਾਂ ਇਹ ਆ ਕਿ ਗੁਰੂ ਚੇਤੇ ਆਵੇ, ਮਨ ਸ਼ੁਕਰਾਨੇ ਚ ਜੁੜ ਜਾਵੇ, ਮਨ ਸਾਹਿਬ ਨਾਲ ਜੁੜ ਜਾਵੇ, ਅੰਦਰੋਂ ਸ਼ੁਕਰਾਨਾ ਨਿਕਲੇ ਕਿ ਸਾਡੇ ਵਰਗੇ ਪਾਪੀਆਂ ਨੂੰ ਤੇਰੇ ਦਰਬਾਰ ਚ ਇੰਨੀਆਂ ਘੜੀਆਂ ਨਸੀਬ ਹੋ ਗਈਆਂ। ਇਹ ਕਿਸੇ ਚੰਗੇ ਖਾਤੇ ਚ ਲਿਖੀਆਂ ਗਈਆਂ, ਕੋਈ ਸਾਡਾ ਚੰਗਾ ਕਰਮ ਸੀ। ਹਾਂਜੀ ਪੜਿਓ ਬਾਬਾ ਨਾਨਕ ਦੁਖੀਆਂ ਦੇ ਨਾਲ। ਬਾਬਾ ਨਾਨਕ ਦੁਖੀਆਂ ਦੇ ਨਾਥ ਵੇ ਗਏ ਸਿਰਫ
ਬੈਠੇ ਦਰਸ਼ਨ ਬੈਠੇ ਸਾਧੂ ਭਲੇ ਦਿਵਸ ਹੋਏ ਆਏ ਮਹਾਡੰਦ ਸਦਾ ਕਰ ਕੀਰਤਨ ਗੁਰਤੁਬੇ ਦਾ ਦਾ ਪਾਏ ਕੋਈ ਪਿਛਲਾ ਚੰਗਾ ਕਰਮ ਕੀਤਾ ਹੋਇਆ ਅੱਗੇ ਆਇਆ ਕੋਈ ਹਰਿਆ ਬੂਟ ਰਹੋ ਨਹੀਂ ਇਹਦੇ ਸਾਰਾ ਬਾਗ ਉਜੜ ਗਿਆ ਕੋਈ ਹਰਿਆ ਬੂਟਾ ਤਾਂ ਰਿਹਾ ਉਹ ਮਹਾਂਪੁਰਖਾਂ ਦੀ ਕਿਰਪਾ ਨਾਲ ਹੁਣ ਸਮਾਪਤੀ ਹੈ ਜੇਕਾਰੇ ਆਪਾਂ ਕੱਲ ਨੂੰ ਛੱਡਾਂਗੇ ਕੱਲ ਦੀ ਜ਼ੋਰ ਬੜਾ ਲਵਾ ਦਾ ਤੇਰਾ ਜਿਹੜੇ ਮਸਾਂ ਹੀ ਮੁਸ਼ਕਲ ਨਾਲ ਹੀ ਖਿਲਾਰੇ ਉਹ ਵੀ ਦੋ ਚਾਰ ਇਹਨਾਂ ਧੱਕੇ ਜੇ ਨਾਲ ਹੀ ਖਿਲਾਰੇ ਮੈਂ ਕਿਹਾ ਧੱਕਾ ਨਹੀਂ ਕਰਨਾ ਜਦੋਂ ਕਿਸੇ ਦਾ ਮਨ ਮੰਨੇ ਉਦੋਂ ਹੀ ਅਮਲ ਛੱਡਣਾ ਚਾਹੀਦਾ ਤੇ ਕੱਲ ਨੂੰ ਟੀਵੀ ਚੈਨਲ ਤੇ ਵੀ ਪ੍ਰੋਗਰਾਮ ਸਿੱਧਾ ਚੱਲੇਗਾ ਸੰਗਤਾਂ ਤੁਸੀਂ ਢਿੱਲੇ ਪਾਓਗੇ ਤੇ ਬਾਹਰੋਂ ਟੀਵੀ ਤੇ ਪ੍ਰੋਗਰਾਮ ਦੇਖਦੇ ਹੋ ਚਕਾਰੇ ਛੱਡੀ ਆਉਣਗੇ ਤੇ ਜਿਹਨਾਂ ਦਾ ਮਨ ਬਣਿਆ ਹੈ ਉਹ ਸੰਗਤ ਵਿੱਚ ਆ ਕੇ ਪੰਜ ਸੱਤ ਮਿੰਟ ਧਾਰਨਾ ਲੱਗੇਗੀ ਜੇ ਮਿਲਦਾ ਹੈ ਕਲਗੀਆਂ ਵਾਲੇ ਨੂੰ ਠੰਡੇ ਦਾ ਮਤ ਜਕਾਰਾ ਛੱਡਿਆ ਜਾਏਗਾ ਤੇ ਨਹੀਂ ਤਾਂ ਫਿਰ ਅਸੀਂ ਇਹ ਧਾਰਨਾ ਪੜ੍ਹਨੀ ਛੱਡ ਦੇਵਾਂਗੇ ਚਲੋ ਜੀ ਆ ਗਿਆ ਭਾਵੇਂ ਚਾਰ ਗੁਰਮੁਖ ਪਿਆਰੇ ਕੱਲ ਬੀਬੀਆਂ ਨੇ ਪਹਿਲ ਕਰਤੀ ਕਿਉਂਕਿ ਮਾਤਾ ਭਾਗੋ ਦਾ ਇਲਾਕਾ ਹੈ ਇਸ ਕਰਕੇ ਬੀਬੀਆਂ ਨੂੰ ਵਡਿਆਈ ਮਿਲਣੀ ਸੀ ਅੱਜ ਗੁਰਮੁਖ ਵੀ ਤਿਆਰ ਹੋ ਗਏ ਆਲੋ ਪੰਜਵਾਂ ਵੀ ਪਿੱਛੇ ਚਕਾਰਾ ਛੱਡਿਆ ਜੇ ਮਿਲਣਾ ਬਾਜਾ
ਟਿਕਾਣਾ ਛੱਡ ਦੇ। ਗੁਰਬਖ ਸਿੰਘ ਜੀ ਗੰਗਾਨਗਰ ਤੋਂ ਜੀ, ਵਾਹ ਬੋਲੇ ਸੋਨਿਆ ਗੁਰਵਿੰਦਰ ਸਿੰਘ ਅਬੋਹਰ ਤੋਂ ਜੀ, ਜਿਨ੍ਹਾਂ ਛੱਡ ਹੋਰ ਕੋਈ ਪਿਆਰਾ ਗੁਰੂ ਨਾਨਕ ਦੀ ਅਸੀਸ ਲੈਣਾ ਚਾਹੁੰਦਾ ਤਾਂ ਦੇਖ ਲਓ ਕਿੱਡਾ ਵੱਡਾ ਉਪਰਾਲਾ ਮਹਾਂਪੁਰਸ਼ਾਂ ਦਾ। ਇਹ ਪਿੰਡ ਪਿੰਡ ਜਾ ਕੇ ਸਤਸੰਗ ਨਿਗਲਗੜ ਜਾ ਕੇ ਇਹ ਉਪਰਾਲੇ ਹੋ ਰਹੇ ਨੇ। ਜੇ ਤੁਹਾਡੇ ਵਿੱਚੋਂ ਕੋਈ ਐਸਾ ਸਰੀਰ ਬੈਠਾ ਜਿਹੜਾ ਅੰਮ੍ਰਿਤ ਛਕਣਾ ਚਾਹੁੰਦਾ, ਆਓ ਇਹ ਜਕਾਰੇ ਅਸੀਸ ਨੇ, ਤੁਹਾਡੇ ਝੋਲੀਆਂ ਦੇ ਜਕਾਰੇ ਪੈਣੇ, ਤੁਹਾਡੀ ਝੋਲੀਆਂ 'ਚ ਅਸੀਸਾਂ ਪੈਣੀਆਂ, ਉੱਠੋ ਪਿਆਰਿਓ ਸਾਰੀ ਸੰਗਤ ਜਕਾਰਾ ਛੱਡੇਗੀ, ਉਹਦੀ ਕਿਤੇ ਪਿੱਠ ਥੋੜਾ ਲੱਗੇਗੀ। ਸੰਗਤ ਵਿੱਚ ਜਿਹੜਾ ਆਣ ਕੇ ਜਕਾਰਾ ਇੱਥੇ ਛਡਾ ਦੇਗਾ ਉਹਦੀ ਪਿੱਠ ਨਹੀਂ ਲੱਗ ਸਕਦੀ, ਇੰਨੀ ਗੁਰੂ ਨਾਨਕ ਦਾ ਦਰਬਾਰ ਸਜਿਆ, ਪਾਠ ਚੱਲ ਰਿਹਾ, ਜਿਹਨੂੰ ਸੰਗਤ ਜਕਾਰਾ ਦੇ ਦੇਵੇਗੀ। ਇਸ ਕਰਕੇ ਭਾਈ, ਇਸ ਕਰਕੇ ਜਕਾਰਾ ਨਾਲ ਦੇ ਛੱਡਿਆ ਜਾਂਦਾ ਹੈ, ਫਿਰ ਕਦੀ ਪਿੱਠ ਨਹੀਂ ਲੱਗ ਸਕਦੀ ਗੁਰੂ ਵੱਲ ਹੋਵੇ ਤਾਂ। ਮਨਦੀਪ ਕੌਰ ਜੀ ਅਬੋਹਰ ਤੋਂ, ਜਕਾਰਾ ਜੀ ਚਾਰ ਭਰਿਆ ਇਹਨਾਂ ਵਾਸਤੇ। ਮਨਮੋਹਨ ਸਿੰਘ ਜੀ ਫਾਜ਼ਿਲਕਾ ਤੋਂ, ਅੱਜ ਬਖਸ਼ਿਸ਼ਾਂ ਮਿਲ ਰਹੀਆਂ, ਉੱਠੋ ਆ ਜਾਓ, ਮਨ ਬਣਾਓ, ਚੰਗਾ ਕੰਮ ਕਰਨ ਤੋਂ ਢਿੱਲ ਨਾ ਕਰਿਆ ਕਰੋ। ਖਬਰੇ ਪਤਾ ਨੀ ਕਿਹੜਾ ਬਲ ਕਿਹੜਾ ਕਿਹੜੀ ਘੜੀ ਕਿਸ ਚੀਜ਼ ਦੀ ਹੋਵੇ, ਆ ਜਾਓ ਉੱਠ ਜਾਓ, ਬਖਸ਼ਿਸ਼ਾਂ ਲੈ ਲਓ ਜੀ। ਪੰਥ ਤੇਰੇ ਦੀਆਂ ਪੂਜਾ ਚੁਕੋ ਚੁਕੋ ਪੈਂਦੀਆਂ ਰਹਿਣਗੀਆਂ।
ਗਿਆ ਤੇ ਕਿਸੇ ਕਾਰਾ ਲਾ ਰਹੇ ਹੋ ਮਾਤਾ ਲੈ ਕੇ ਆਈ ਅਮਰ ਛਕਣ ਵਾਲੀ ਇੱਥੇ ਖੜੋ ਬਾਕੀ ਬੈਠ ਜਾਓ ਤਿਆਰ ਕਰਨਾ ਹਰ ਭੋਗ ਤੇ ਬਾਈ ਤੇ ਹੀ ਨਾ ਹੋ ਗਏ ਨੇ ਅਮਨਪ੍ਰੀਤ ਸਿੰਘ ਜੀ ਅਬੋਹਰ ਤੋਂ ਇੱਕ ਜਗਾਰਾ ਜੀ ਪਾਰ ਪਾਰ ਨਾਮ ਦਿਵਾਓ ਅੱਖੀ ਪਾਰ ਨਾਮ ਦਿਵਾਓ ਹਰ ਵਿਸੂ
ਮਾਤਾ ਪਿਤ ਮਹਾਤੇ ਰਾਤ ਪੈਦਾਈ ਦਾਇਆ ਸੰਗੀ ਜਗਤੇ ਚੰਗਿਆਈਆਂ ਬੁਰੀਆਂ ਬਾਚੇ ਧਰਮ ਦੂਰ ਕਰਮੀਆਂ ਪੋਆ ਪਿੰਡੀ